ਸਾਰੇ ਵੇਲ ਵਾਚਿੰਗ ਕਰਕੇ ਆ ਗਏ ਆ। ਅਸੀਂ ਇੱਥੇ ਗਲੌਸਟਰ ਟਾਊਨ ਵਿੱਚ ਆ ਤੇ ਇਹਨਾਂ ਨੇ ਦੇਖਿਆ ਕਿ ਹੋਰ ਕੀ ਹੈ ਇੱਥੇ, ਸੋ ਇਸ ਕਰਕੇ ਆ ਇੱਥੇ ਇੱਕ ਮਿਊਜ਼ੀਅਮ ਹੈ ਕੈਸਲ, ਬਸ ਉੱਥੇ ਹੁਣ ਚੱਲੇ ਆਏ। ਦੇਖਿਆ ਤੁਹਾਨੂੰ ਸ਼ਾਮੇ ਸ਼ਾਮੇ ਘੁਮਾਉਂਦੇ ਵੇ ਅਸੀਂ ਵਿੱਚ। ਮੰਜਾ ਹੁਣ ਕਿੱਥੋਂ ਲੈ ਆਈਏ? ਮੰਜਾ ਹੁਣ ਘਰ ਜਾ ਕੇ ਹੀ ਮਿਲੇਗਾ। ਇਸੇ ਪਾਣੀ 'ਚ ਹੀ ਹੁਣੇ ਹੋ ਕੇ ਆਏ ਹੋ। ਉਹਦੀ ਹੈਪੀ ਫੈਮਿਲੀ ਫੋਟੋ ਖਿਚਾ ਰਹੀ ਹੈ। ਚਲੋ ਤਾਂ ਥੱਲੇ ਜਾਣ ਨੂੰ। ਕੌਣ ਵੀਰ ਨੂੰ? ਆਹ ਚਲੋ ਬਸ ਕਰੋ, ਹੁਣ ਆ ਜਾਓ। ਹਾਂ ਗਾਈਡ ਨੂੰ ਫੋਲੋ ਕਰੋ। ਵੱਡੇ ਖਿਲਾੜੀ ਸਾਹ ਨਹੀਂ ਆਉਂਦਾ ਇਹਨਾਂ ਨੂੰ। ਪਾਇਰੇਟਸ। ਚੱਲ ਬਸ ਕਰ ਓਕੇ ਲੈਟਸ। ਬਹਿ ਗਏ ਆ ਕੇ। ਇਹ ਆ ਗਏ ਆ ਜੀ ਹੁਣ ਸਾਰਾ ਘੁੰਮ ਫਿਰ ਕੇ ਗਲੌਸਟਰ ਤੇ ਹੁਣ ਐਕਸਾਈਟਡ ਹੋ ਫਲੈਟਬ੍ਰੈਡ ਵਾਸਤੇ? Yeah. Gurman? Yeah, he didn't go a million times with you guys, right? Yeah. We went there with so many people. Yeah, you've been there so many times. Whoever come, we bring them there. Yeah, ਕੌਣ ਵੀ ਕਹਿੰਦਾ ਕੋਈ ਵੀ ਆਂਦਾ ਸੀ ਫਲੈਟਬ੍ਰੈਡ ਲੈ ਕੇ ਜਾਂਦੇ ਆ, ਪਰ ਗੁਰਮਨ is really excited to go with you too. So you never been there. Yeah, he has never been there. I think he has been there, right? ਪਰ ਛੋਟਾ ਸੀ। Yeah, before you were born. Yeah. ਪਹਿਲਾਂ ਆਂਦੇ ਹੁੰਦੇ ਸੀ ਗੁਰਮਨ ਹੁਣੀ, ਇੱਕ ਨੂਰ ਹੁਣੀ ਸਾਡੇ ਕੋਲ, ਫਿਰ ਕੋਵਿਡ ਹੋ ਗਿਆ, ਉਦੋਂ ਗੁਰਮਨ ਛੋਟਾ ਸੀ। ਸੋ ਹੁਣ ਗੁਰਮਨ ਰਿਮੈਂਬਰ ਰੱਖੇਗਾ, ਰਾਈਟ ਗੁਰਮਨ? Now you would remember it, right? Now I still don't. No. ਹੁਣ ਜਦੋਂ ਜਾਏਗਾ ਫਲੈਟਬ੍ਰੈਡ ਉਸ ਤੋਂ ਬਾਅਦ, ਰਾਈਟ? ਫਿਰ ਯਾਦ ਰੱਖੇਗਾ। Don't worry, ਇੱਕ ਨੂਰ will remind you. ਹੁਣ ਸਾਰੀ ਜਨਤਾ ਆ ਗਈ ਹੈ ਜੀ ਫਲੈਟਬ੍ਰੈਡ। ਹੁਣ ਅਸੀਂ ਇੱਥੇ ਖਾਵਾਂਗੇ ਪੀਜ਼ਾ। ਇੱਥੇ ਖੜੇ ਆ, ਪੀਜ਼ਾ ਬਣਦਾ ਦੇਖਣਾ ਚਾਹੁੰਦੇ ਆ। ਤੇ ਫਲੈਟਬ੍ਰੈਡ ਤੇ ਨਾ ਵੁੱਡ ਫਾਇਰਡ ਪੀਜ਼ਾ ਬਣਾਉਂਦੇ ਆ। ਇਟਸ ਰੀਅਲੀ ਗੁੱਡ। ਇਹਨਾਂ ਦਾ ਡਿਜ਼ਰਟ ਇਹ ਹੁਣ ਇਹਨਾਂ ਨੂੰ ਆਪਣਾ ਗਾਰਡਨ ਦਿਖਾ ਰਹੇ ਆ ਤੇ ਸਨੀ ਕਹਿੰਦੇ ਸਾਰਾ ਕੰਮ ਸਨੀ ਨੇ ਕੀਤਾ। ਇਹ ਹੁਣ ਖਾ ਪੀ ਕੇ ਆ ਕੇ ਜੀ ਬਾਹਰ ਇੱਥੇ ਖੇਡਣ ਲੱਗ ਗਏ ਆ। ਰੱਖਿਆ ਹੁਣ ਕੀ ਕਰਾਂ, ਮੈਨੂੰ ਰੱਖਿਆ ਤੂੰ ਹੁਣ। 1 2 3। Oh wow. No, listen. 2 3. Wow. 2 3 go. Okay. ਧੱਕਾ ਹੀ ਹੈ ਤਾਂ। Okay ਜੀ ਚਲੋ ਚਲੀਏ ਹੁਣ, ਬੋਲਿੰਗ ਟਾਈਮ ਹੋ ਗਿਆ। ਲੈਟਸ ਗੋ। ਯਪ। ਰਜਨੀ ਨੂੰ ਫੋਨ ਕਰੋ, ਕਿੱਥੇ ਆ? ਕਮਲ ਚਾਚਾ ਵੀ ਹੁੰਦਾ ਕਿ ਕਮੀ? ਓ ਗੁਰਮਨ ਡਿੱਗਿਆ। ਓ okay, nice. Okay, let's clean up now. Let's go. Let's go.
ਆਲ ਆਲ ਲੈ ਪਾਣੀ ਪੀ। ਗਿਆ ਜੀ ਸਾਰੇ ਹੁਣ ਇੱਥੇ ਕਿੰਗਸ ਬੋਲਿੰਗ। ਹੁਣ ਸਾਰੀ ਜਨਤਾ ਇੱਥੇ ਕਰੇਗੀ ਜੀ ਬੋਲਿੰਗ। ਸਾਨੂੰ ਹੁਣ ਰਜਨੀ ਵੀ ਮਿਲ ਰਹੀ ਹੈ। ਰਜਨੀ ਸਵੇਰੇ ਵੇਲ ਵਾਚਿੰਗ ਵੀ ਗਈ ਸੀ ਪਰ ਉਹਨੂੰ ਸਾਡੇ ਨਾਲ ਟਿਕਟਸ ਨਹੀਂ ਮਿਲੀਆਂ, ਸੋ ਡਿਫਰੈਂਟ ਬੋਰਡ ਤੇ ਸੀ। ਸੋ ਵੀ ਆਰ ਮੀਟਿੰਗ ਹਰ ਹੀਅਰ। ਸੋ ਉਹ ਸਾਹਮਣੇ ਖੜੀ ਹੈ, ਹੁਣ ਸਾਡੀ ਵੇਟ ਕਰ ਰਹੀ ਹੈ। ਕੀ ਹਾਲ ਚਾਲ ਤੁਹਾਡਾ? ਹੋਰ ਆਣੇ ਹੀ ਨੇ ਹੋਰ ਕੀ। ਚਲੋ ਜੀ ਪਲੇਅਰਸ ਜਾ ਰਹੇ ਹੈ, ਵੱਡੇ ਵੱਡੇ ਪਲੇਅਰਸ ਜਾ ਰਹੇ ਆ ਹੁਣ। ਉਹ ਬੱਲੇ ਨਾਈਸ ਏਕਮਵੀਰ। Nice, Kamanveer, strike, good job. Wow. Nice, Ekamir. Nice for all. वर्ल्ड कप जीत गया है जी। हुणी जफिया पै रही है। स्ट्राइक की थी। Okay guys, did you have fun at King's Bowling? No. कमनवीर तू इदा ही कहना होंदा, तू तो एक्सेप्शन है। एक नूर तेरा फन होया है? हाँ जी। नाइस। एकमवीर तेरा? या गुरमन तेरा? हाँ जी। हाँ जी। ਇਹ ਦੋਨੇ ਗੁੱਡ ਬੱਚੇ ਆ। ਇਹ ਮੇਰੇ ਤੇ ਇਹ ਹੁਣ ਸਾਰੇ ਜੀ ਘਰ ਆ ਕੇ ਬੋਰਡਸ ਗੇਮ ਖੇਡਣ ਲੱਗ ਗਏ ਆ। ਬੋਲਿੰਗ ਕਰਕੇ ਆ ਗਏ ਆ ਤੇ ਹੁਣ ਇਹਨਾਂ ਦਾ ਬਸ ਇਹਨੂੰ ਕਿਹਾ ਕਿ ਕੁਆਇਟਲੀ ਤੇ ਜਿਹੜੀ ਵੀ ਗੇਮਸ ਖੇਡ ਸਕਦੇ ਹੋ। ਤਾਂ ਆ ਗਈ ਹੈ ਜੀ ਹੁਣ ਰਜਨੀ ਘਰ ਡਿਨਰ ਵਾਸਤੇ ਐਂਡ ਹੁਣ ਇੱਥੇ ਇਹਨਾਂ ਦੀ ਬੇਸਮੈਂਟ ਵਿੱਚ ਪਲੇ ਕਰ ਰਹੇ ਆ। ਇਹ ਸਾਰੇ ਕਰ ਰਹੇ ਆ ਜੀ ਹੁਣ ਡਿਨਰ ਇੱਥੇ ਰਜਨੀ ਘਰ।